वाहिगुरु जी का खालसा, वाहिगुरु जी की फतेह। मैं हरप्रीत सिंह अजाल सामने गुरप्रीत लाडवीर जी से असी पग लेके आए हाँ, जो कि बहुत ही सौखी है जी। सजाणी बट्टा वाली पग है जी, 3-4 मिनटां दे विच सजाई जा सकती है जी। सुख जगसर पहला लड़ जी ने पिछों सेंटर तो लैके आना है, लैके आने तो बाद असी ने की करना है, साढ़े कोल इत्थे पुणी दे तुसी देख सकते जिवें दो पल्ले होंदे ने, खुले पासे वाली साइड दो पल्ले होंदे ने, बंद पासे उत्ते ते देख सकते हो। इन्हां नूं असी ने की करना है, पहले तो इकट्ठे करना है जी, जिस तरह वीडियो देख रहे हो सारे बटा असी खिंचना है, खिंच खिंच के असी ने इकट्ठे करना। तुम देख सकते हो साइड से साढ़े हल्के हल्के जिहड़े भी बट बन रहे हैं, तुसीं इहनूं यूज कर दो कर लेना। फिर इस तो बाद तुसीं ने एक बार चक के लड़ नूं इकट्ठे कर लेना, इकट्ठे करन तो बाद अद्धी अख अते अद्धी गल ढक के असी ने जिहड़ा लड़ नूं लगा लेना जी। तुसीं देख सकते हो थोड़ा जिहा बटा नूं होर भी वधिया करदे हुए हाथ मारते हुए असी ने कर लेना जी। तो पिछों इतने आगे असी ने पिंच कर देना, देख सकते हो हल्का जिहा पिंच करता। सो जी हुण दूसरा लड़ लगाने लई असी की करना है, साडे कोल इत्थे खुले पासे दो साइड होंदे ने, पहली साइड तों उत्ते चक लेना ते दूजी साइड नूं थल्ले आण देना है। तो इस नूं असी ने की करना जी, हुण जिथे पिछे पिंच असी लगाया उत्थे लगाना जी, अते जिथे पहला लड़ लगाया सीगा उत्थों थोड़ा जिहा गैप छड्डे असी लगाना जी लड़ नूं, जां उहदे उत्ते लगा दिओ। सो कपड़े नूं खिच लिओ थल्ले वल नूं अते उत्तों हथ मार लिओ। सो असी देख सकते बट पाउण दा तरीका बहुत सौखा है जी, कले कले लड़ में जिस तरह एक चुंडी लाल असी खिंचते हैं जी, उमें खिंच के लगाना जिस तरह देख सकते हो वीडियो में, बहुत ही सौखा तरीका है जी। इन्हें कि एक तो ज़्यादा बट बन जाते हैं, तो दूसरी चीज़ जे कोई मेरे वीर नहीं बट पाने आते वो इस तरह बहुत जल्दी सीख सकता। इस दे विच काफ़ी असी जो ऐड कीते ने होर भी टिप्स ते ट्रिक्स ने बट पाउण दी। सो यह पग मतलब कि बहुत ही सौखी है, वधिया जी बिगिनर वास्ते तो बहुत ही वधिया। सो सेम लाना जी हुण तीजा लड़ पिछों पिंच कर, जिस तरह दूसरे लड़ तक पला कट्ठा करके लगाया से उस तरह। हाँ जी, इतने जो साडा बेस है वह 1 मीटर का सजाया हुआ है, तो थोड़ा जहा साइड पर कपड़ा ऐड किया हुआ जी, होर कुछ नहीं किया ऐड। तो देख सकते हो इस कपड़े को असी अख तिकर से कन तिकर खोलना जी, तो साढ़े बट पूरी बुझे बन सकते हैं। तो उत्तों हाथ फेरना बहुत जरूरी है जी, उत्तों हाथ फेर लेना पूरी चंगी तरह। हूँ फिर उही ट्रिक यूज करी की है जी, असी ने देख सकते हो चूंडी नाल असी ने एक तरह नाल देख सकते हो लड़ नूं इतों इकट्ठा कर लिया, पिंच लगा के दोबारा देखो जी, पिंच लगा के असी ने इसमें जोड़ा है जिथे असी अपने लड़ा की मेहनती चाहते हैं जिनी क उन्नी क मेहनती रख के असी लगा दिता। मेहनती तुसी अपने हिसाब नाल ही रख सकते हो जी। सो चैनल में लाइक शेयर सबसक्राइब करो जी, असी तुहाडे लई डेली या हफ्ते के 4-5 वीडियोस असी आप जी लैके आना दस्तार दे रिगार्डिंग नवे नवे स्टाइल जो तुसी देख सकते हो जी, शेप काफ़ी वधिया आ रही है। सो हुण असी अपना थोड़ी जी पग की सैटिंग जी करके अते हुण चौथे लड़ वल वधांगे जी। चौथे लड़ नूं वी लाउण दा सेम तरीका जिस तरह पल्ला उत्ते आपां खिंचदे हां जी इस तरह। सो तुसी देख सकते हो पिछों पिछ करके जिसे पहला लड़ लगाए से उत्तों थोड़ा जिहा गैप छड्ड के अते हथ फेरदे होए असी ने जिहड़ा अपने लड़ नूं लगा देना जी। उत्ते टर्न विच हथ फेरना नहीं भुलना, ये साडा मेन गल है जी। सो देख सकते हो कन्ना तो उत्ते चकना तुसी चक सकते हो, पर इहदे विच खैर लोनी पर अख तक जरूर खोल लियो। बट्टा नूं जिहड़ा हैगा लाउण दा तरीका बिल्कुल सेम है जी, देख सकते हो बहुत ही सौखे तरीके नाल असी ने जिहड़े बट ने जी इकट्ठे करके असी लगा दित्ते ने, उत्ते नाल हथ फेरी जांदे जी असी तां जो साडा लाड़ा जिहड़ा खुल्ले भी ना, तुसी देख सकते हो जी। पर कई वीरां तो की इत्थे गलती हो जाती, उन्हां तो लड़ कई बार खुल जा खिसक जाता जी। सो की गल पिछे पिंच करना है, पिछे पिंच करन नाल उन्हां की होगा कि बट जिहड़ा टाइट हो जाएंगे तो लड़ पूरा वधिया निखर के आऊगा जी, तुसी देख सकते हो। हुण पंजवां लड़ लगाउण तो पहले थोड़ी जी बटां की सैटिंग कर लेनी है जी, जिस तरह हुण मैं इत्थे बाज नाल जां मैं किसी भी तरीके नाल जिवें करके लाऊंगा। बाज नूं इत्थे की करना, इत्थे थोड़ी जी ना तिखी जी नोक होंदी है जिस तरह, तो एक की करना इतने बटा दे फेर लेना जी, तो जो आप जो बट ने वो थोड़े निखर के आ सकन। तो देख सकते हो खैर मैं इन्नी लोड़ नहीं, क्योंकि अपने जोड़े गुरप्रीत वीर जी ने पग बनते हैं उन्होंने पग के बट थोड़े जे घट होंगे ने, ज़्यादा नहीं होंगे। सो इसलिए असी की करना है जो इन्हों असी बट जोड़े घट ही रखा, पर जिते इतने आप लगता भी हाँ बट इतने होने चाहिए ने, तो तुम कुछ इस तरीके खिलार के जो कर सकते हो, तो उत्ते जिते थोड़ा लगता पिंच वगैरह ढिला ढुला है तो उस इस चीज़ ना सैट कर सकते हो जी। सो
ਪੰਜਵੇਂ ਲੜ ਵੱਲ ਵੱਧਦੇ ਹਾਂ ਜੀ। ਪੰਜਵਾਂ ਲੜ ਲਗਾਉਣਾ ਜੀ ਬਹੁਤ ਸੌਖਾ ਜੀ, ਉਸੇ ਤਰ੍ਹਾਂ ਕੱਪੜਾ ਜਿਹੜਾ ਇਕੱਠਾ ਕਰਕੇ ਲਗਾ ਲੈਣਾ ਜੀ। ਦੇਖ ਸਕਦੇ ਹੋ ਹੁਣ ਜਿੱਥੇ ਪਿੱਛੋਂ ਪਹਿਲਾਂ ਪਿੰਚ ਕਰਕੇ ਅਤੇ ਜਿੱਥੇ ਚੌਥਾ ਲੜ ਲਗਾਇਆ ਸੀ ਉਹਦੇ ਥੱਲੇ ਲਗਾ ਦੇਣਾ ਜੀ, ਪੰਜਵੇਂ ਲੜ ਨੂੰ ਵੀ ਲਾਸਟ ਲੜ ਨੂੰ। ਸੋ ਤੁਸੀਂ ਦੇਖ ਸਕਦੇ ਹੋ ਇਸਨੂੰ ਅਸੀਂ ਵੱਟਾ ਵਾਲੇ ਬਣਾ ਸਕਦੇ ਹੋ, ਸਾਫ਼ ਕਰ ਗਲਾਸ ਮੈਂ ਅਤੇ ਸਾਫ਼ ਕਰਕੇ ਲਗਾਵਾਂਗਾ ਅਤੇ ਵੱਟਾ ਵਾਲਾ ਸੇਮ ਤਰੀਕੇ ਦੇ ਉਸ ਤਰ੍ਹਾਂ ਲਗਾ ਦੇਣਾ ਜਿਸ ਤਰ੍ਹਾਂ ਜਿਵੇਂ ਬਾਕੀ ਲੜ ਦਿਖਾਏ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਸੌਖਾ ਤਰੀਕਾ ਲਗਾਇਆ। ਹਾਂ ਅਤੇ ਇੱਥੇ ਹੁਣ ਖਿੱਚਣਾ ਜ਼ਰੂਰੀ ਹੈ ਜੀ, ਖਿੱਚਾ ਅਸੀਂ ਥੱਲੇ ਵਾਧੂ ਮਤਲਬ ਕਿ ਖਿੱਚ ਲੈਣਾ ਹੈਗਾ, ਜਿਸ ਤਰ੍ਹਾਂ ਇੱਕ ਪਟਿਆਲਾ ਸ਼ਾਹੀ ਸ਼ੇਪ ਹੁੰਦੀ ਹੈ ਜੀ ਉਸ ਤਰ੍ਹਾਂ ਖਿੱਚ ਲੈਣਾ, ਸੈਮੀ ਪਟਿਆਲਾ ਸ਼ਾਹੀ ਦੇ ਸ਼ੇਪ ਦੇ ਵਿੱਚ ਨਹੀਂ ਜਾਣ ਦੇਣਾ ਕਿਉਂਕਿ ਸੈਮੀ ਪਟਿਆਲਾ ਸ਼ਾਹੀ ਦੇ ਸ਼ੇਪ ਦੇ ਵਿੱਚ ਚੱਲੀ ਜਾਂਦੀ ਜੋ ਸਾਈਡ 'ਤੇ ਕੱਪੜਾ ਐਡ ਕੀਤਾ ਹੁੰਦਾ ਕਿ ਵੀਰਾਂ ਦੇ ਹੱਥ ਟਿਕਿਆ ਹੁੰਦਾ ਤਾਂ ਕਰਕੇ। ਸੋ ਕੀ ਕਰਨਾ ਅਸੀਂ ਨੇ ਇਹਨੂੰ ਪਟਿਆਲਾ ਸ਼ੇਪ ਨੂੰ ਜਮ੍ਹਾਂ ਥੱਲੇ ਟਿੱਕਰ ਲੈ ਜਾਣਾ ਅਤੇ ਤਾਂ ਜੋ ਸ਼ੇਪ ਸਾਡੇ ਆ ਸਕੇ ਜਿਹੜੇ ਆਪਾਂ ਵੀਰ ਦੀ ਪੱਗ ਦੀ ਵੀਡੀਓ ਬਣਾ ਰਹੇ ਸੀ ਉਹਨਾਂ ਦੀ। ਸੋ ਮੇਰੇ ਵੀਰ ਜਿਹੜੀ ਵੀ ਇਹ ਚੀਜ਼ਾਂ ਯੂਜ ਕਰਦੇ ਨੇ ਕੱਪੜਾ ਵਗੈਰਾ ਉਹ ਇਸ ਗੱਲ ਦਾ ਖਾਸ ਧਿਆਨ ਰੱਖਣ ਕਿਉਂਕਿ ਇੱਥੇ ਸੈਮੀ ਪਟਿਆਲਾ ਵਿੱਚ ਜਿਹੜੀ ਸ਼ੇਪ ਆ ਜਾਂਦੀ ਹੈ ਜੀ ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਪਿੱਛੋਂ ਵੀ ਸ਼ੇਪ ਕਾਫੀ ਵਧੀਆ ਅਤੇ ਅੱਗੋਂ ਵੀ ਸ਼ੇਪ ਕਾਫੀ ਵਧੀਆ ਜੀ। ਸੋ ਇੱਕ ਲਾਈਕ ਤਾਂ ਜ਼ਰੂਰ ਬਣਦਾ ਅਤੇ ਸਬਸਕ੍ਰਾਈਬ ਤਾਂ ਕਰੋ ਜੀ, ਸਬਸਕ੍ਰਾਈਬਰ ਜਮ੍ਹਾਂ ਵੀ ਨਹੀਂ ਆ ਰਹੇ ਸੋ ਪਲੀਜ਼, ਅਤੇ ਲਾਈਕ ਤਾਂ ਬਿਲਕੁਲ ਵੀ ਨਹੀਂ। ਸੋ ਕਿਰਪਾ ਕਰਕੇ ਲਾਈਕ ਜਾਂ ਸਬਸਕ੍ਰਾਈਬ ਕਰੋ ਜੀ, ਅਸੀਂ ਤੁਹਾਡੇ ਲਈ ਡੇਲੀ ਵੀਡੀਓਸ ਲੈ ਕੇ ਆਉਂਦੇ ਰਹਿੰਦੇ ਹਾਂ ਜਾਂ ਹਫ਼ਤੇ ਦੇ ਵਿੱਚ 4-5 ਵੀਡੀਓਸ ਜ਼ਰੂਰ ਹੀ ਅਸੀਂ ਲੈ ਕੇ ਆਉਂਦੇ ਹਾਂ ਜੀ। ਸੋ ਦੇਖ ਸਕਦੇ ਪੱਗ ਦੀ ਥੋੜ੍ਹੀ ਸੈਟਿੰਗ ਕਰ ਲਈ ਅਤੇ ਥੱਲੇ ਵੱਲ ਨੂੰ ਕੱਪੜਾ ਖਿੱਚ ਲਿਆ ਤਾਂ ਜੋ ਸਾਡੇ ਕੋਈ ਆਈਬ੍ਰੋਸ ਵਗੈਰਾ ਸੈੱਟ ਨਾ ਰਹਿਣ ਗਲੀ ਗਲਣਾ ਲਗਾਉਣ ਤੋਂ ਬਾਅਦ। ਹੁਣ ਸੋ ਅਸੀਂ ਜਿਹੜਾ ਲਾਸਟ ਰੜ ਹੈ ਜੀ ਉਹਨੂੰ ਲਗਾਵਾਂਗੇ, ਇਹਨੂੰ ਅਸੀਂ ਸਿੱਧੇ ਲਗਾਵਾਂਗੇ, ਘੁਮਾ ਕੇ ਲਾਉਂਦੇ ਕਿਉਂਕਿ ਉਹਨਾਂ ਨੇ ਘੁਮਾ ਕੇ ਨਹੀਂ ਲਾਇਆ, ਉਹ ਵੀ ਸਿੱਧਾ ਲਗਾ ਰਹੇ ਨੇ ਜੀ। ਸੋ ਅਸੀਂ ਇੱਥੇ ਬੱਟ ਕ੍ਰੀਏਟ ਕਰ ਸਕਦੇ, ਤੁਹਾਨੂੰ ਇੱਥੇ ਟ੍ਰਿਕ ਦੱਸਦੇ ਹਾਂ ਜੀ। ਸੋ ਦੇਖੋ ਜੇ ਤਾਂ ਸਾਫ਼ ਕਰਕੇ ਲਾਉਣਾ ਫਿਰ ਤਾਂ ਨਹੀਂ ਬੱਟ ਪਲੀਜ਼ ਲੱਗ ਰਹੇ। ਸੋ ਇੱਥੇ ਕੀ ਕਰਿਆ ਜੀ ਹੁਣ ਮੈਨੇ ਦੂਰੀ ਵਾਰੀ ਲੜ ਨੂੰ ਖੋਲ੍ਹਿਆ ਅਤੇ ਥੋੜ੍ਹਾ ਜਿਹਾ ਮੈਨੇ ਇਸ ਤਰ੍ਹਾਂ ਅੰਦਰ ਨੂੰ ਖੋਲ੍ਹ ਕੇ ਅਤੇ ਥੋੜ੍ਹਾ ਜਿਹਾ ਅੰਦਰ ਨੂੰ ਕੀਤਾ ਅਤੇ ਹੱਥ ਨਾਲ ਫੜ ਕੇ ਸਿੱਧਾ ਇਹਨੂੰ ਮੈਂ ਲਗਾਤਾ, ਖਿੱਚ ਕੇ ਲਗਾਤਾ ਜੀ, ਉੱਤੇ ਵੱਲ ਨੂੰ ਚੱਕ ਕੇ ਲਗਾਤਾ। ਫਿਰ ਦੇਖ ਸਕਦੇ ਥੋੜ੍ਹੇ ਜਿਹੇ ਬੱਟ ਵੀ ਕ੍ਰੀਏਟ ਹੋ ਗਏ ਅਤੇ ਜਿੰਨੇ ਕੁ ਆਪਾਂ ਲੋੜ ਸੀ ਜੀ, ਅਤੇ ਬਾਕੀ ਹੁਣ ਸਾਡਾ ਲੜ ਵੀ ਪੂਰਾ ਵਧੀਆ ਲੱਗ ਜਾਏਗਾ, ਦੇਖ ਹੀ ਸਕਦੇ ਹੋ। ਅਤੇ ਅਸੀਂ ਇਹਨੂੰ ਲਗਾਤਾ ਜੀ, ਇੱਥੇ ਜੀ ਉਂਗਲ ਪਾ ਕੇ ਅਸੀਂ ਲੜ ਨੂੰ ਲਗਾਤਾ ਜੀ, ਅਤੇ ਬਾਕੀ ਰਹਿੰਦਾ ਕੱਪੜਾ ਵਿੱਚ ਫਿਕਸ ਕਰਤਾ ਤਾਂ ਜੋ ਜੀ ਸਾਡਾ ਲੜ ਜਿਹੜਾ ਟਾਈਟ ਰਹੇ। ਤੁਸੀਂ ਇੱਥੇ ਪੱਗ ਪੈਣ ਦੀ ਯੂਜ਼ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ, ਪਰ ਖੈਰ ਮੈਨੂੰ ਇੱਥੇ ਪੱਗ ਪੈਣ ਦੀ ਲੋੜ ਨਹੀਂ ਹੈ ਅਤੇ ਮੈਂ ਪੱਗ ਪੈਣ ਘੱਟ ਯੂਜ਼ ਕਰਦਾ। ਤੁਸੀਂ ਦੇਖ ਦਿਓ ਉਤਲੇ ਟਰਨਾਂ ਨੂੰ ਜ਼ਿਆਦਾ ਆਪਾਂ ਸਫਾਈ ਦੇ ਵਿੱਚ ਨਹੀਂ ਰੱਖਣਾ ਕਿਉਂਕਿ ਪੱਟਾ ਵਾਲੀ ਪੱਗ ਹੈ ਅਤੇ ਇਸਨੂੰ ਸਫਾਈ ਦੇ ਰੱਖਣ ਦੇ ਵਿੱਚ ਕੋਈ ਉਹ ਨਹੀਂ ਹੈਗਾ ਕੋਈ ਆਪਸ਼ਨ ਕਿ ਸਫਾਈ ਹੀ ਰੱਖਣੀ ਹੈ। ਸੋ ਤੁਸੀਂ ਆਈਬ੍ਰੋਜ਼ ਨੂੰ ਜੇ ਤੁਹਾਡੇ ਮੇਰੇ ਵਾਂਗੂ ਟਾਈਟ 'ਤੇ ਹੋ ਜਾਂਦੇ ਨੇ ਪੱਗ ਨੂੰ ਅਸੀਂ ਇਸ ਤਰ੍ਹਾਂ ਢਿੱਲੇ ਕਰ ਸਕਦੇ ਹਾਂ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ ਗਲਾਈ ਪੂਰੀ ਆਈ ਹੈ, ਹੁਣ ਅਸੀਂ ਸਿਰ ਢਕਾਂਗੇ, ਇਸ ਤੋਂ ਬਾਅਦ ਥੋੜ੍ਹੀ ਜਿਹੀ ਸ਼ੇਪ ਨੂੰ ਸੈੱਟ ਕਰਾਂਗੇ। ਸਭ ਤੋਂ ਪਹਿਲਾਂ ਟਰਨਾਂ ਨੂੰ ਸੈੱਟ ਕਰ ਲਈਏ, ਥੱਲੇ ਵੱਲ ਨੂੰ ਥੋੜ੍ਹਾ ਜਿਹਾ ਪਿੰਚ ਕਰ ਦਿਓ, ਇਹਨਾਂ ਨੂੰ ਪਿੰਚ ਕਰ ਦੇਣਾ ਜੀ ਥੱਲੇ ਨੂੰ। ਤੁਸੀਂ ਦੇਖ ਸਕਦੇ ਹੋ ਜੀ ਸ਼ੇਪ ਕਾਫੀ ਵਧੀਆ ਹੈ ਜੀ, ਇਹ ਸੋ ਲਾਇਕ ਤਾਂ ਜ਼ਰੂਰ ਬਣਦਾ ਜੀ। ਥੋੜ੍ਹੇ ਜਿਹੇ ਜਿਹੜਾ ਜੀ ਬੱਟ ਰਹਿਣ ਢਿੱਲੇ ਵਗੈਰਾ ਸੀ ਉੱਤੇ ਵੱਲ ਨੂੰ ਹੱਥ ਫੇਕ ਕੇ ਤੁਸੀਂ ਲਗਾ ਸਕਦੇ ਹੋ। ਬਾਕੀ ਪੱਗ ਪਿੰਨ ਦੀ ਵਰਤੋਂ ਕਰਨ ਦੀ ਇੰਨੀ ਖਾਸ ਲੋੜ ਨਹੀਂ ਜੇ ਤੁਸੀਂ ਇਹ ਵੀਰ ਦਾ ਸਟਾਈਲ ਜੋ ਹੈ ਅਪਣਾਉਂਗੇ ਤਾਂ। ਬਾਕੀ ਤੁਸੀਂ ਆਪਣੀ ਡਿਮਾਂਡ ਦੱਸ ਦਿਓ ਜੀ, ਅਸੀਂ ਉਹੀ ਡਿਮਾਂਡ ਦੇ ਅੰਦਰ 1-2 ਦਿਨਾਂ ਦੇ ਵਿੱਚ ਅਸੀਂ ਆਪਣੀ ਡਿਮਾਂਡ ਦੀ ਜੋ ਹੈ ਤੁਹਾਡੀ ਲੈ ਕੇ ਆਵਾਂਗੇ ਵਿਸਤਾਰ ਦੀ ਵੀਡੀਓ। ਇਹ ਚੈਨਲ ਮੇਰਾ ਹੀ ਨਹੀਂ ਹੈ, ਆਪਣੇ ਸਾਰੇ ਚੈਨਲ ਤੁਹਾਡਾ ਹੀ ਚੈਨਲ ਹੈ ਜੀ। ਸੋ ਪਲੀਜ਼ ਇਹਨੂੰ ਲਾਈਕ ਅਤੇ ਸ਼ੇਅਰ ਸਬਸਕ੍ਰਾਈਬ ਕਰੋ ਜੀ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਥੋੜ੍ਹਾ ਜਿਹਾ ਇਹਨੂੰ ਨਾ ਥੱਲੇ ਵੱਲ ਨੂੰ ਜਿਹੜਾ ਪਿੰਚ ਕਰ ਲਿਆ ਕਿਉਂਕਿ ਜੀ ਇਹਨਾਂ ਨਾਲ ਕੀ ਹੈ ਜੀ ਸਾਡੀ ਜਿਹੜੀ ਸ਼ੇਪ ਹੈ ਥੋੜ੍ਹੀ ਜਿਹੀ ਉਹਨਾਂ ਵਰਗੀ ਆ ਜਾਏਗੀ ਅਤੇ ਥੋੜ੍ਹਾ ਜਿਹਾ ਬਦੀ ਵੀ ਲੱਗਦਾ ਹੈਗਾ ਇਸ ਸ਼ੇਪ ਦੇ ਵਿੱਚ। ਸੋ ਹੁਣ ਅਸੀਂ ਪਿੱਛੋਂ ਦੀ ਸਿਰ ਨੂੰ ਕਵਰ ਕਰਾਂਗੇ ਜੀ। ਸਿਰ ਨੂੰ ਕਵਰ ਕਰਨ ਦਾ ਤਰੀਕਾ ਬਹੁਤ ਹੀ ਸੌਖਾ ਹੈ ਜੀ, ਪਹਿਲਾਂ ਤਾਂ ਜਿੰਨਾ ਸਾਡਾ ਪਹਿਲਾ ਲੜਾ ਉਹਦੇ ਵਿੱਚ ਅਸੀਂ ਸਾਰੇ ਕੱਪੜੇ ਨੂੰ ਖਿਲਾ ਲੈਣਾ, ਬੱਟ ਨਹੀਂ ਪੈਣ ਦੇਣੇ, ਸਾਰੇ ਕੱਪੜੇ ਨੂੰ ਖਿਲਾ ਲਓ। ਬਿਗਨਰਸ ਵੀਰ ਨੇ ਜਿਹੜੇ ਉਹਨਾਂ ਨੂੰ ਨਹੀਂ ਪਤਾ ਅਸੀਂ ਨੇ ਕਿਵੇਂ ਢੱਕਣਾ, ਪਰ ਅਸੀਂ ਇੱਥੇ ਆਪ ਜੀ ਨੂੰ ਬਿਨਾਂ ਅੰਦਰ ਕੱਪੜਾ ਫੋਲਡ ਕੀਤੇ ਹਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਫੋਲਡ ਕਰਨਾ ਜੀ। ਸਿੱਧੇ ਵਿੱਚ ਪਾ ਦਿਆ ਅਤੇ ਇਸਨੂੰ ਬਹੁਤ ਹੀ ਸੌਖੇ ਢੰਗ ਨਾਲ ਵਿੱਚ ਪਾਉਣਾ ਜੀ, ਹੱਥ ਨਾਲ ਪਾ ਸਕਦੇ ਹੋ ਟਰਨ ਦੇ ਵਿੱਚ ਲੜ ਦੇ ਵਿੱਚ ਜਾਂ ਅਸੀਂ ਬਾਜ਼ ਨਾਲ ਪਾ ਸਕਦੇ ਹੋ। ਖੈਰ ਤੁਸੀਂ ਹੱਥ ਦੀ ਵਰਤੋਂ ਕਰੋ ਤਾਂ ਜੋ ਆਪ ਜੀ ਦੇ ਹੱਥ ਵਿੱਚ ਸਫਾਈ ਆ ਸਕੇ, ਜੇ ਬਾਜ਼ ਨਾ ਕਰਨੀ ਕੋਈ ਗੱਲ ਨਹੀਂ, ਬਾਜ਼ ਨਾਲ ਵੀ ਕਰ ਲਓ, ਕੋਈ ਆਪਸ਼ਨ ਨਹੀਂ ਹੈਗੀ, ਸਭ ਤੁਹਾਨੂੰ ਖੁੱਲ੍ਹ ਹੈ ਜੀ। ਇਸ ਲਈ ਹੁਣ ਤੁਸੀਂ ਇਹਨੂੰ ਕਰ ਸਕਦੇ ਹੋ ਜੀ ਇਸ ਤਰ੍ਹਾਂ ਮਰਜ਼ੀ ਕਰੋ, ਬਸ ਜਿਹੜੀ ਗੱਲ ਹੈ ਸ਼ੇਪ ਨਹੀਂ ਖਰਾਬ ਹੋ ਦੇਣੀ ਅਤੇ ਜਿਹੜੀ ਚੀਜ਼ ਤੁਸੀਂ ਕਰ ਰਹੇ ਹੋ ਉਹ ਖਰਾਬ ਨਾ ਹੋਵੇ। ਸੋ ਜੀ ਪਿੰਚ ਇੱਕ ਵਾਰ ਲੁਕਿਆ ਲੜ ਲਗਾ ਕੇ ਅਸੀਂ ਆਪਣੀ ਦਸਤਾਰ ਨੂੰ ਸਮਾਪਤ ਕਰਾਂਗੇ।
ਤੁਸੀਂ ਦੇਖ ਸਕਦੇ ਹੋ ਜੀ ਦਸਤਾਰ ਦੀ ਸ਼ੇਪ ਫੁਲਮੀ ਅਤੇ ਬਹੁਤ ਹੀ ਸੋਹਣੀ ਆਈ ਹੈ ਜੀ। ਪਰ ਜੇ ਹੁਣ ਬਿਨਾਂ ਲਾਈਕ ਕੀਤਾ ਤਾਂ ਫਿਰ ਥੋੜ੍ਹਾ ਜਿਹਾ ਬੁਰਾ ਜਿਹਾ ਲੱਗੂਗਾ। ਸੋ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਜੀ। ਅਤੇ ਜੇ ਤੁਸੀਂ ਹੋਰ ਹੀ ਪੱਗਾਂ ਦਾ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਦੇ ਵਿੱਚ ਜਾ ਕੇ ਉਹਨੂੰ ਸਬਸਕ੍ਰਾਈਬ ਕਰਕੇ ਉਹ ਚੈੱਕ ਕਰ ਸਕਦੇ ਹੋ। ਅਸੀਂ ਹੋਰ ਵੀ ਵੀਰਾਂ ਦੀ ਵੀਡੀਓਜ਼ ਬਣਾਈਆਂ ਹੋਈਆਂ ਜਿਸ ਤਰ੍ਹਾਂ ਰਾਜਵੀਰ ਜਵੰਦਾ, ਸਿੱਧੂ ਮੂਸੇ ਵਾਲਾ ਅਤੇ ਆਪਣਾ ਰਾਮਗੜੇ ਵੀਰ ਜੀ, ਹੋਰ ਕਾਫੀ ਨੇਗੇ ਇਹਨਾਂ ਦੀਆਂ। ਸੋ ਜੀ ਹੁਣ ਅਸੀਂ ਮਿਲਾਂਗੇ ਬਹੁਤ ਜਲਦ ਆਪਦੀ ਨੈਕਸਟ ਵੀਡੀਓ ਵਿੱਚ। ਸੋ ਜੀ ਹੁਣ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।